क्यू ਅਤੇ ਸਟੈਕ ਦੋਨੋਂ ਇੱਕ ਦੂਸਰੇ ਨਾਲ ਮਿਲਦੇ ਜੁਲਦੇ ਨੇ, ਇਸ ਕਰਕੇ ਮੈਂ ਇਕੱਠੇ ਕਰਵਾ ਰਿਹਾ। क्यू ਦੇ ਵਿੱਚ ਆਈਟਮਸ ਇੱਕ ਸਾਈਡ ਤੋਂ ਐਡ ਹੁੰਦੀਆਂ ਨੇ, ਦੂਜੇ ਸਾਈਡ ਤੋਂ ਨਿਕਲਦੀਆਂ ਨੇ। ਇਹ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਆਪਾਂ ਕਿਤੇ ਟਿਕਟ ਲੈਣ ਖੜੇ ਹੋਈਏ, ਜਿਵੇਂ ਸਿਨੇਮਾ ਦੀ ਟਿਕਟ ਲੈਣ ਖੜੇ ਆ, ਪਿੱਛੋਂ ਲੋਕ ਉਹਦੇ ਕਿਊ ਉਹਨੂੰ ਹੀ ਕਹਿੰਦੇ ਨੇ, ਵੈਸੇ ਕਿਊ ਦਾ ਮਤਲਬ ਲਾਈਨ ਹੁੰਦਾ, ਲਾਈਨ 'ਚ ਖੜੇ ਲੋਕਾਂ ਨੂੰ ਕਿਊ ਕਿਹਾ ਜਾਂਦਾ। ਤਾਂ ਉਹ ਪਿੱਛੋਂ ਲੋਕ ਆਈ ਜਾਂਦੇ ਨੇ, ਲਾਈਨ 'ਚ ਲੱਗੀ ਜਾਂਦੇ ਨੇ, ਮੂਹਰਿਓਂ ਟਿਕਟ ਲੈ ਕੇ ਜਾਈ ਜਾਂਦੇ ਨੇ, ਪਿੱਛੋਂ ਨਵੇਂ ਆਈ ਜਾਂਦੇ ਨੇ, ਲਾਈਨ 'ਚ ਲੱਗੀ ਜਾਂਦੇ ਨੇ, ਮੂਹਰਿਓਂ ਟਿਕਟ ਲੈ ਕੇ ਜਾਈ ਜਾਂਦੇ ਨੇ। ਇਸ ਤਰੀਕੇ ਨਾਲ ਕਿਊ ਜਿਹੜੀ ਕੰਮ ਕਰਦੀ ਹੈ, ਕਿਸੇ ਸਿਨੇਮਾ ਦੇ ਅੱਗੇ ਦੇਖ ਲਓ ਜਾਂ ਕਿਤੇ ਹੋਰ ਟਿਕਟ, ਸਰਕਸ ਦੀ ਟਿਕਟ ਹੈ ਜਾਂ ਕੋਈ ਹੋਰ ਕਿਸੇ ਵੀ ਸ਼ੋਅ ਦੀ ਟਿਕਟ ਹੈ, ਉੱਥੇ ਇੱਦਾਂ ਹੀ ਚੱਲਦਾ। ਤਾਂ ਉਹੀ ਚੀਜ਼ ਇੱਕ ਕਿਊ ਹੈ। ਉਸੇ ਤਰ੍ਹਾਂ ਨਾਲ ਐਲੀਮੈਂਟ ਅਸੀਂ ਕੱਢਣੇ ਨੇ। ਆਹ ਫਰੰਟ ਹੈ ਕਿਊ ਦਾ, ਫਰੰਟ ਤੋਂ ਐਲੀਮੈਂਟ ਰਿਮੂਵ ਹੁੰਦੇ ਜਾਣਗੇ, ਬੈਕ ਤੋਂ ਐਲੀਮੈਂਟ ਐਡ ਹੁੰਦੇ ਜਾਣ, ਮਤਲਬ ਇੱਥੋਂ ਐਲੀਮੈਂਟ ਰਿਮੂਵ ਹੋਈ ਜਾਊਗਾ ਤੇ ਨਵਾਂ ਐਲੀਮੈਂਟ ਇੱਥੇ ਐਡ ਹੁੰਦਾ ਜਾਊਗਾ। ਰੀਅਰ ਤੇ ਰੀਅਰ ਐਂਡ ਫਰੰਟ ਦੋ ਇਹਦੀਆਂ ਪੋਜੀਸ਼ਨਸ ਹੋਣਗੀਆਂ। ਸੋ ਇੱਥੇ ਸਾਨੂੰ ਦੋ ਇੰਡੈਕਸ ਰੱਖਣੇ ਪੈਣਗੇ। ਜਿਵੇਂ ਸਾਡੇ ਕੋਲ ਸਟੈਕ ਦੇ ਵਿੱਚ ਇੱਕ ਇੰਡੈਕਸ ਸੀ ਟੌਪ, ਕਿਉਂਕਿ ਟੌਪ ਤੋਂ ਹੀ ਆਈਟਮ ਐਡ ਹੁੰਦੀ ਸੀ, ਟੌਪ ਤੋਂ ਹੀ ਡਿਲੀਟ ਹੁੰਦੀ ਸੀ, ਸੋ ਇਕੱਲੇ ਟੌਪ ਨਾਲ ਕੰਮ ਚੱਲਦਾ ਸੀ। ਇੱਥੇ ਦੋ ਹੋਣਗੇ, ਇੱਕ ਫਰੰਟ ਇੱਕ ਰੀਅਰ। Q is a linear data structure that permits insertion of new element at one end and deletion of an element at the other end. एक पासे insert होना है, दूसरे पासे delete होना। The end at which the deletion of an element takes place is called front. Front तो delete होना है element ने, and the end at which the insertion of new element takes place is called rear. जिथे नवे element add होने ने वो rear है। The deletion or insertion of elements can take place only at the front or rear end of the list respectively. मतलब ਤੁਸੀਂ rear ਤੇ element add नहीं कर सकते, add करोगे delete नहीं कर सकते, ਤੇ front ਦੇ ਉੱਤੇ ਸਿਰਫ delete करोगे add नहीं कर सकते। तो ਇਦਾਂ ਦੀਆਂ restrictions ਦੇ ਉੱਤੇ ਹੋਣਗੀਆਂ। ਸੋ ਥੋੜਾ ਜਿਹਾ ਉਹਦੇ ਕਾਫੀ ਜ਼ਿਆਦਾ ਮਿਲਦਾ ਜੁਲਦਾ ਕਰਕੇ ਮੈਂ ਦੋਨੋਂ ਇਕੱਠੇ ਕਰਵਾ ਰਿਹਾ। The first element that gets added into the queue is first one to get removed from the list. ਜਿਹੜਾ element ਪਹਿਲਾਂ ਆਏਗਾ ਉਹ ਪਹਿਲਾਂ remove ਹੋਏਗਾ। ਇਦਾਂ ਹੀ ਹੁੰਦਾ ਨਾ, ਜਦੋਂ ਆਪਾਂ ਟਿਕਟ ਲੈਂਦੇ ਆ, ਜਿਹੜਾ ਬੰਦਾ ਪਹਿਲਾਂ ਚਲਿਆ ਜਾਂਦਾ ਉਹਨੂੰ ਪਹਿਲਾਂ ਟਿਕਟ ਮਿਲ ਜਾਂਦੀ ਹੈ, ਜਿਹੜਾ ਬਾਅਦ 'ਚ ਜਾਂਦਾ ਉਹਨੂੰ ਬਾਅਦ 'ਚ ਮਿਲਦੀ ਹੈ। ਸੋ ਉਸੇ ਤਰ੍ਹਾਂ ਦੀ ਇਹਦੀ ਵਰਕਿੰਗ ਹੈ। ਇਸੇ ਕਰਕੇ ਇਸ ਨੂੰ ਅਸੀਂ ਫਸਟ ਇਨ ਫਸਟ ਆਊਟ ਕਹਿੰਦੇ ਹਾਂ, ਵੀ ਜਿਹੜਾ ਪਹਿਲਾਂ ਆਇਆ ਉਹੀ ਪਹਿਲਾਂ ਗਿਆ, ਫਸਟ ਇਨ ਫਸਟ ਆਊਟ ਲਿਸਟ। ਜਿਵੇਂ ਉਹਨੂੰ ਲਾਸਟ ਇਨ ਫਸਟ ਆਊਟ ਕਹਿੰਦੇ ਸੀ, ਇਹਨੂੰ ਫਸਟ ਇਨ ਫਸਟ ਆਊਟ। ਦੋ ਆਪਰੇਸ਼ਨ ਨੇ, ਉਹਦੇ ਤੇ ਪੁਸ਼ ਐਂਡ ਪੌਪ ਲਿਖਿਆ ਜਾਂਦਾ ਸੀ, ਇੱਥੇ ਇਨਸਰਸ਼ਨ ਐਂਡ ਡਿਲੀਸ਼ਨ ਨਾਮ ਹੈ ਆਪਰੇਸ਼ਨ। ਉੱਥੇ ਕਹਿੰਦੇ ਸੀ ਪੁਸ਼ ਮਤਲਬ ਨਵਾਂ ਐਲੀਮੈਂਟ ਐਡ ਕਰਨਾ, ਇੱਥੇ ਇਨਸਰਸ਼ਨ ਕਹਾਂਗੇ। ਉੱਥੇ ਪੌਪ ਕਹਿੰਦੇ ਸੀ, ਇੱਥੇ ਡਿਲੀਸ਼ਨ ਕਹਾਂਗੇ। A queue is generally implemented with two basic operations: adding an element at the rear end of the queue and removing an element from the front of the queue, ਜੋ ਆਪਾਂ ਡਿਸਕਸ ਕੀਤਾ। ਜਿਵੇਂ ਆ ਸਾਡੀ ਓਰੀਜਨਲ ਕਿਊ ਹੈ, ਇਹਦੇ 'ਚ ਨਵਾਂ ਐਲੀਮੈਂਟ 12 ਐਡ ਕਰ ਦਿੱਤਾ, ਪਿੱਛੇ ਐਡ ਹੋ ਗਿਆ, ਆ ਦੇਖੋ ਇੱਥੇ ਐਡ ਹੋਇਆ, ਇਹਦਾ ਮਤਲਬ ਇਹ। ਐਂਡ ਜਦੋਂ ਅਸੀਂ ਰਿਮੂਵ ਕਰਾਂਗੇ 67 ਰਿਮੂਵ ਹੋਏਗਾ, ਆ ਦੇਖੋ ਇੱਥੋਂ 67 ਰਿਮੂਵ ਹੋ ਗਿਆ, ਬਾਕੀ ਦੇ ਐਲੀਮੈਂਟ ਉੱਥੇ ਪਏ। ਸੋ ਫਰੰਟ ਤੋਂ ਡਿਲੀਟ ਹੋਣਾ, ਐਂਡ ਤੇ ਇਨਸਰਟ ਹੋਣਾ। ਯੂਜ਼ਿੰਗ ਐਰੇ ਉਹੀ ਕੰਮ ਕਰੇਗਾ। ਆਪਾਂ ਹੁਣ ਇੱਥੇ ਦੋ ਚੀਜ਼ਾਂ ਲੈ ਲਾਂਗੇ, ਜਿਵੇਂ ਪਿਛਲੇ ਡਾਟਾ ਸਟਰਕਚਰ ਦੇ ਵਿੱਚ ਅਸੀਂ ਸਿਰਫ ਟੌਪ ਲਿਆ ਸੀ, ਹੁਣ ਇੱਥੇ ਦੇਖੋ ਅਸੀਂ ਦੋ ਲੈ ਲਏ ਨੇ, ਇੱਕ ਫਰੰਟ ਇੰਡੈਕਸ ਇੱਕ ਰੀਅਰ ਇੰਡੈਕਸ। ਉੱਥੇ ਇਕੱਲਾ ਟੌਪ ਇੰਡੈਕਸ ਲੈਂਦੇ ਸੀ, ਇੱਥੇ ਫਰੰਟ ਇੰਡੈਕਸ ਐਂਡ ਰੀਅਰ ਇੰਡੈਕਸ। ਬਾਕੀ ਸਾਰਾ ਉਹੀ ਹੈ। ਸਾਨੂੰ ਡਾਟਾ ਚਾਹੀਦਾ ਇੱਕ ਐਰੇ ਜਿਸ ਦਾ ਸਾਈਜ਼ ਅਸੀਂ ਮੈਕਸੀਮਮ ਸੈੱਟ ਕਰ ਲਿਆ, ਤੇ ਮੈਕਸੀਮਮ ਦੀ ਵੈਲਿਊ ਪਹਿਲਾਂ ਅਸੀਂ ਡਿਫਾਈਨ ਕੀਤੀ, 10 ਕਰ ਲਓ, 20 ਕਰ ਲਓ, 50 ਕਰ ਲਓ, ਜਿੰਨੇ ਮਰਜ਼ੀ ਤੁਹਾਡੀ ਇੱਛਾ। तो एक लार्ज इनफ एरे ले लिया, एक फ्रंट इंडेक्स इंटीजर ले लिया, एक रियर इंडेक्स के लिए इंटीजर ले लिया। इट इज वेरी इजी टू रिप्रेजेंट ए क्यू यूजिंग एन एरे। In array implementation of queue, we can declare the array with a maximum size large enough to manage the queue. वही चीज भी एडा वड्डा रखो ਉਹਨੂੰ ਕਿ ਉਹਦੇ ਚ ਆਪਾਂ ਨੂੰ ਇਨਸਰਟ ਵਗੈਰਾ ਕਰਨ ਵੇਲੇ ਕੋਈ ਦਿੱਕਤ ਨਾ ਆਵੇ। As a result, the queue can grow and shrink within the space reserved for it. In C language using an array ऐदा ਆਪਾਂ रिप्रेजेंट कर सकते। ये array ਦੀ representation। Initially front and rear दोनों -1 ਹੋਣਗੇ। ਉੱਥੇ ਕੱਲਾ ਟੌਪ ਹੁੰਦਾ ਸੀ, ਉਹਨੂੰ ਕੱਲੇ ਨੂੰ ਆਪਾਂ -1 ਦੱਸਦੇ ਸੀ। ਇੱਥੇ ਫਰੰਟ ਤੇ ਰੀਅਰ ਦੋ ਨੇ, ਦੋਨਾਂ ਨੂੰ -1 ਰੱਖਾਂਗੇ। ਇਹ ਦੋਨੋਂ -1 ਨੇ, ਇਹਦਾ ਮਤਲਬ ਸਾਡਾ queue ਜਿਹੜੀ ਹੈ ਉਹ ਖਾਲੀ ਹੈ, which means that the queue is empty. When insert operation is performed, the rear of the queue is
ਵੈਰੀਫਾਈਡ ਵੈਦਰ ਦਾ ਇਨਸਰਟ ਆਪਰੇਸ਼ਨ ਇਜ਼ ਪੋਸੀਬਲ। ਇਹ ਕਿਵੇਂ? ਰੀਅਰ ਨੂੰ ਅਸੀਂ ਚੈੱਕ ਕਰਾਂਗੇ ਰੀਅਰ ਦੀ ਵੈਲਿਊ ਕਿਤੇ ਮੈਕਸ ਤਾਂ ਨਹੀਂ ਹੋ ਗਈ। ਜੇ ਰੀਅਰ ਦੀ ਵੈਲਿਊ ਪਹਿਲਾਂ ਹੀ ਮੈਕਸ ਹੈ ਤਾਂ ਨਵਾਂ ਐਲੀਮੈਂਟ ਐਡ ਨਹੀਂ ਹੋ ਸਕਦਾ। if rear of the queue is already at maximum value, the queue overflow message is displayed. If queue is not full, rear is incremented and new item is added at the new rear position. In front of the queue is -1, then it is set to 0. front ਵੀ ਵਧਾਵਾਂਗੇ ਅਸੀਂ 0 ਕਰ ਦਾਂਗੇ ਕਿਉਂਕਿ ਪਹਿਲਾ ਐਲੀਮੈਂਟ 0 ਤੇ ਪਏਗਾ। ਤੋ ਆ ਸਾਡਾ ਉਹੀ ਡਾਟਾ ਸਟਰਕਚਰ ਹੈ ਜਿਹੜਾ ਆਪਾਂ ਪਹਿਲਾਂ ਡਿਫਾਈਨ ਕਰਿਆ। ਉਸੇ ਤਰ੍ਹਾਂ ਨਾਲ ਫਰੰਟ ਐਂਡ ਰੀਅਰ ਮੇਨ ਸ਼ੁਰੂ ਕਰਿਆ ਅਸੀਂ ਇੱਕ ਕਿਊ ਡਿਫਾਈਨ ਕਰ ਲਈ, ਨਾਮ ਰੱਖ ਲਿਆ ਕਿਊ। ਉਹਦਾ ਫਰੰਟ -1 ਕਰਤਾ, -1 ਆਏ ਥੋੜਾ ਧਿਆਨ ਰੱਖਣਾ। ਕਿਊ ਦਾ ਫਰੰਟ ਵੀ -1 ਕਰਤਾ, ਕਿਊ ਦਾ ਰੀਅਰ ਵੀ -1 ਕਰਤਾ। ਉਸ ਤੋਂ ਬਾਅਦ ਅਸੀਂ ਕਿਊ ਇਨਸਰਟ ਨਾਂ ਦੇ ਫੰਕਸ਼ਨ ਨੂੰ ਕਾਲ ਕਰਿਆ, ਉਹਨੂੰ ਆਪਾਂ ਕਿਊ ਦਾ ਐਡਰੈਸ ਦੇਤਾ ਅਤੇ ਵੈਲਿਊ ਦੇਤੀ ਵੀ ਆ ਵੈਲਿਊ ਇਸ ਕਿਊ 'ਚ ਇਨਸਰਟ ਕਰਨੀ ਹੈ। ਉਸਨੇ ਕੀ ਕੀਤਾ? ਉਹਨੇ ਚੈੱਕ ਕੀਤਾ ਵੀ ਰੀਅਰ ਕਿਤੇ ਮੈਕਸ -1 ਦੇ ਬਰਾਬਰ ਤਾਂ ਨਹੀਂ। ਜੇ ਪਹਿਲਾਂ ਹੀ ਰੀਅਰ ਮੈਕਸ -1 ਦੇ ਬਰਾਬਰ ਹੈ ਤਾਂ ਇਹਦਾ ਮਤਲਬ ਹੈ ਕਿਊ ਫੁੱਲ ਹੋ ਚੁੱਕੀ ਹੈ। ਤਾਂ ਮੈਸੇਜ ਦੇਤਾ ਕਿਊ ਇਜ਼ ਫੁੱਲ ਜਾਂ ਕਿਊ ਓਵਰਫਲੋ, ਜੋ ਮਰਜ਼ੀ ਕਹਿ ਲਓ। ਨਹੀਂ ਤਾਂ ਫਿਰ ਰੀਅਰ 'ਚ ਇੱਕ ਵੱਧ ਜਾਏਗਾ। ਕਿਊ ਦੀ ਆਈਟਮ ਕਿਊ ਦੀ ਰੀਅਰ ਪੋਜੀਸ਼ਨ ਤੇ n ਵੈਲਿਊ ਪਾ ਦੇਣੀ। ਕਿਊ ਦੀ ਆਈਟਮ ਦੀ ਕਿਊ ਦੀ ਰੀਅਰ ਪੋਜੀਸ਼ਨ ਤੇ n ਵੈਲਿਊ ਪਾ ਦੇਣੀ। ਫਰੰਟ ਨੂੰ -1 ਕਰ, ਜੇ ਫਰੰਟ -1 ਹੈ ਤਾਂ ਉਸਨੂੰ 0 ਕਰ ਦਿਆਂਗੇ। ਇਹ ਪਹਿਲੀ ਵਾਰ ਹੋਏਗਾ ਜਦੋਂ ਖਾਲੀ ਕਿਊ ਦੇ ਵਿੱਚ ਪਹਿਲਾ ਐਲੀਮੈਂਟ ਪਏਗਾ। ਜਦੋਂ ਪਹਿਲਾ ਐਲੀਮੈਂਟ ਪਏਗਾ ਤਾਂ ਰੀਅਰ ਅਤੇ ਫਰੰਟ ਦੋਨੋਂ 0 ਹੋਣੇ ਚਾਹੀਦੇ ਨੇ। ਇਸ ਕਰਕੇ ਰੀਅਰ ਤਾਂ ਉੱਪਰੋਂ ਹੀ 0 ਹੋ ਜਾਏਗਾ, ਫਰੰਟ ਨੂੰ ਥੱਲੇ ਅਸੀਂ ਇੱਥੇ 0। ਇਸੇ ਤਰ੍ਹਾਂ ਨਾਲ ਸਾਡੇ ਕੋਲੇ ਇਹਦਾ ਡਿਲੀਟ ਆਪਰੇਸ਼ਨ ਹੈ ਜਿਹੜਾ ਕਿ ਅਸੀਂ ਫਰੰਟ ਤੋਂ ਡਿਲੀਟ ਕਰਦੇ ਹਾਂ। when delete operation is performed, front of the queue is verified whether the delete operation is possible. If the front of the queue is already -1, then the queue underflow message is displayed. ਜੇ front ਪਹਿਲੇ ਹੀ -1 ਹੈ ਇਹਦਾ ਮਤਲਬ queue ਖਾਲੀ ਹੈ ਜੋ delete ਨਹੀਂ ਹੋ ਸਕਦਾ, queue underflow message ਆ ਜਾਏਗਾ। otherwise value from the front is taken and front is incremented. ਫਰੰਟ ਤੋਂ ਵੈਲਿਊ ਲੈ ਲਓ, ਫਰੰਟ ਨੂੰ ਇੱਕ ਵਧਾ ਦਿਓ, ਫਰੰਟ ਮਤਲਬ ਪਿੱਛੇ ਖਿਸਕ ਜੇ। if there is only element in the queue then front and rear both are set to -1. ਜੇ ਆਖਰੀ ਐਲੀਮੈਂਟ ਬਚੇ, ਆਖਰੀ ਕਿਵੇਂ ਪਤਾ ਲੱਗਦਾ ਹੈ? ਜਦੋਂ ਫਰੰਟ ਤੇ ਰੀਅਰ ਦੋਨੋਂ ਸੇਮ ਪੋਜੀਸ਼ਨ ਤੇ ਖੜੇ ਹੁੰਦੇ ਨੇ, ਮਤਲਬ ਫਰੰਟ ਦੀ ਵੈਲਿਊ ਰੀਅਰ ਦੇ ਬਰਾਬਰ ਹੁੰਦੀ ਹੈ ਤਾਂ ਉਹਦਾ ਮਤਲਬ ਹੈ ਕਿਊ ਦੇ ਵਿੱਚ ਇੱਕੋ ਹੀ ਐਲੀਮੈਂਟ ਹੈ। ਫਿਰ ਅਸੀਂ ਦੋਨਾਂ ਨੂੰ -1 ਸੈੱਟ ਕਰ ਦਿੰਦੇ ਹਾਂ ਡਿਲੀਸ਼ਨ ਤੋਂ ਬਾਅਦ। ਇਹਦਾ ਫੰਕਸ਼ਨ ਬਣਿਆ ਡਿਲੀਟ। ਉਸੇ ਤਰ੍ਹਾਂ ਨਾਲ ਕਿਊ ਦੇ ਦਿੱਤੀ ਹੈ, n ਆਪਾਂ ਨੇ ਵੈਲਿਊ ਚੱਕਣੀ ਹੈ ਜਿਹੜੀ ਸਟੋਰ ਕਰਨੀ ਹੈ ਉਹਦੇ ਲਈ ਹੈ। ਜੇ ਫਰੰਟ -1 ਹੈ ਤਾਂ ਕਿਊ ਐਮਪਟੀ ਹੈ, ਰਿਟਰਨ ਨਾਲ ਹੋ ਜਾਏਗਾ। ਨਹੀਂ ਤਾਂ ਕਿਊ ਦੀ ਆਈਟਮ ਤੋਂ ਕਿਊ ਦੇ ਫਰੰਟ ਪੋਜੀਸ਼ਨ ਤੋਂ ਵੈਲਿਊ ਚੱਕਾਂਗੇ ਤੇ n 'ਚ ਸਟੋਰ ਕਰ ਲਾਂਗੇ। ਇਹ ਬਾਅਦ 'ਚ ਆਪਾਂ ਰਿਟਰਨ ਕਰਨੀ। ਉਸ ਤੋਂ ਬਾਅਦ ਅਸੀਂ ਫਰੰਟ ਅਤੇ ਰੀਅਰ ਸੈੱਟ ਕਰਾਂਗੇ। ਕਿਊ ਦਾ ਫਰੰਟ ਜੇ ਕਿਊ ਦੇ ਰੀਅਰ ਦੇ ਬਰਾਬਰ ਹੈ ਤਾਂ ਦੋਨਾਂ ਨੂੰ ਅਸੀਂ -1 ਸੈੱਟ ਕਰ ਦਿਆਂਗੇ। ਨਹੀਂ ਤਾਂ ਕਿਊ ਦੇ ਫਰੰਟ 'ਚ ਵਧਾ ਦਿਆਂਗੇ ਅਤੇ ਜਿਹੜੀ ਵੈਲਿਊ ਆ ਇੱਥੇ ਅਸੀਂ ਚੱਕੀ ਸੀ ਉਹ ਵੈਲਿਊ ਅਸੀਂ ਰਿਟਰਨ ਕਰਦੇ ਹਾਂ। ਇਸ ਤਰ੍ਹਾਂ ਨਾਲ ਡਿਲੀਟ ਆਪਰੇਸ਼ਨ ਜਿਹੜਾ ਹੈ ਉਹ ਕਿਊ ਦੇ ਉੱਤੇ ਕੰਮ ਕਰਦਾ ਹੈ। ਸੋ ਆਪਾਂ ਇਹ ਦੋਨੇ ਕਰ ਲਈਆਂ ਨੇ, ਕਿਊ ਦੀਆਂ ਜਿਹੜੀਆਂ ਤੇ ਸਟੈਕ ਅਤੇ ਕਿਊ ਦੋਨੋਂ ਮਿਲਦੇ ਜੁਲਦੇ ਨੇ। ਫਰਕ ਸਿਰਫ ਇਹੀ ਹੈ ਕਿ ਕਿਊ ਦੇ 2 ਐਂਡ ਹੁੰਦੇ ਨੇ, ਲੇਕਿਨ ਜਿਹੜਾ ਸਾਡਾ ਸਟੈਕ ਹੈ ਉਹਦਾ ਸਿਰਫ ਇੱਕ ਐਂਡ ਹੁੰਦਾ, ਟੌਪ। ਸਟੈਕ ਦੇ ਵਿੱਚ ਹਮੇਸ਼ਾ ਟੌਪ ਤੋਂ ਹੀ ਐਲੀਮੈਂਟ ਐਡ ਹੁੰਦੇ ਨੇ, ਟੌਪ ਤੋਂ ਹੀ ਡਿਲੀਟ ਹੁੰਦੇ ਨੇ। ਕਿਊ ਦੇ ਵਿੱਚ ਫਰੰਟ ਤੋਂ ਐਲੀਮੈਂਟ ਡਿਲੀਟ ਹੁੰਦੇ ਨੇ ਤੇ ਰੀਅਰ ਤੋਂ ਐਲੀਮੈਂਟ ਐਡ ਹੁੰਦੇ ਨੇ। ਅਗਰ ਤੁਹਾਨੂੰ ਪ੍ਰੋਗਰਾਮ ਨਹੀਂ ਵੀ ਪ੍ਰੋਪਰ ਯਾਦ ਰਹਿੰਦਾ ਜਾਂ ਤੁਸੀਂ ਨਹੀਂ ਇਸ ਨੂੰ ਪ੍ਰੋਪਰਲੀ ਰਿਮੈਂਬਰ ਕਰ ਪਾਉਂਦੇ ਜਾਂ ਸਿੰਟੈਕਸ ਦੀ ਪ੍ਰੋਬਲਮ, ਤਾਂ ਤੁਸੀਂ ਕਮ ਸੇ ਕਮ ਇਹਦੀ ਥਿਊਰੀ ਯਾਦ ਰੱਖ ਸਕਦੇ ਹੋ ਵੀ ਇਹ ਬਹੁਤ ਈਜ਼ੀ ਨੇ ਕਨਸੈਪਟ, ਐਡੀ ਕੋਈ ਵੱਡੀ ਗੱਲ ਨਹੀਂ ਹੈ। ਤੇ ਇੱਧਰੋਂ ਜਿੰਨਾ ਕੁ ਵੀ ਹੋ ਸਕਦਾ ਉਹ ਆਪਾਂ ਐਲਗੋਰਿਥਮ ਦੇ ਰੂਪ ਵਿੱਚ ਲਿਖ ਸਕਦੇ ਹਾਂ। ਐਲਗੋਰਿਥਮ ਮਤਲਬ ਇੰਗਲਿਸ਼ ਲਾਈਕ ਸੈਂਟੈਂਸਸ ਦੇ ਵਿੱਚ ਲਿਖ ਸਕਦੇ ਹਾਂ ਵੀ ਇਹ ਇੱਦਾਂ ਕੰਮ ਕਰਦਾ।